हाँ जी वेलकम जी, आप सब दा पंजाबी मिर्ची चैनल दे उत्ते सब वीरां भैणां दा बजुर्गां दा बहुत बहुत स्वागत है जी। लैके हाजिर हैं 30 मई दीआं नवीआं ताज़ियां अपडेट्स, ते वीडियो नूं एंड तक पूरी जरूर सुनियो तां कि तुहानूं सारी इनफॉर्मेशन जिहड़ी अज दीआं खबरां पता लग जाण। सो स्टार्ट करदे हां जी अज दीआं नवीआं अपडेट्स। जे उस चैनल ते पहली बार आए हो चैनल नूं सबसक्राइब जरूर कर लिया करो, ते नाल बैल आइकन जिहड़ा जरूर दब लिया करो। जिन्हां ने करके रखे होए उहनां सारिआं दा बहुत बहुत धन्नवाद। सब तो पहलां जिहड़ी अपनी अपडेट आ रही हैगी है जी, अज इक मिलान दा जिहड़ा स्कूल है वेस्पुची इंस्टीट्यूट है मिलान का, वेद अज एक जी घटना वापरी है। बेसिकली ये जी घटना के नाल जे अभी दो बच्चे से जोड़े कि 15 साल की उम्र से एक मुंडा तो एक कुड़ी, इन्हों जो हॉस्पिटल जो ले जाना पै गया। अज्ज जी घटना जी है जी, एक जो बच्चों के बैग होंगे आ बैग के जोड़ा एक विस्फोट होया छोटा जहा। विस्फोट किस चीज़ का होया? बेसिकली 8:50 का टाइम से जिस वक्त एक बच्चा जो क्लास में बैठा सगा उसके बैग के एक जी है जी पावर बैंक जी रखी हुई सी। उन्हें पावर बैंक उही होंगी जिन्होंने अपने फोन चार्ज कर लें, तो पावर बैंक जी सी जी वो जो एक्सप्लोजन हो गया, तो एक्सप्लोजन होने के कारण वो जो जो आवाज आई जिदा पटाका बजया तो किन्ना जरा धुआं हो गया अंदर, तो जिदे करके जोड़े दो मुंडा एक मुंडा तो एक कुड़ी सी उन्होंने जोड़ा धुआं जोड़ा सगा जी वो चढ़ गया, तो उन्होंने जी प्रॉब्लम आ गई, तो उन्होंने फिर एडमिट जो करना पाया हॉस्पिटल। तो इस तों अलावा एक तो जी घटना, इस तों अलावा इस स्कूल के एक होर क्लास के 17 साल की जी एक लड़की सी उन्होंने भी कोई प्रॉब्लम आई है, तो उन्होंने भी जोड़ा आ हॉस्पिटल में एडमिट करना पाया। पता नहीं लगा उस बच्ची ने की प्रॉब्लम सी, पर दोनों जोड़ा इस स्कूल के जी अ जी घटना वा वापरी है बड़ी। तो धुआं जो होया तो जो अलार्म होंगे आ फूमो वाले वो जो बजन लग गए, जिद पूरे स्कूल के जोड़ा डर पै गया, एक डर का माहौल बन गया भी स्कूल के हो सकता अग लागी हो। बच्चों ने सोचा पर फिलहाल जी किसी भी कोई जान का नुकसान जोड़ा नहीं होया, एक नॉर्मल जी घटना सी। इस तो अलावा जी अज 30 मई है, तो अज जी अज एक जी शॉपर हुई है पूरे स्कूलों में पूरे इटली के जी आप अपडेट कल दी सी, तो काफ़ी जी टीचर जोड़े अज स्कूलों में नहीं गए, तो टीचर जोड़े सारे रोमा पहुंचे अज रोमा जो प्यासा जो चेंद्र का उन्होंने खड़ के जी अच्छ शॉपर की अपने जोड़े अधिकार आ अपन जंगा जी सरकार नहीं सुन रही उन्होंने वास्ते जी मंग उन्होंने की। इस तो बाद स्कूलों के नाल ही अज जी एक होर घटना वापरी है बैरगम के, बैरगम के एक इलाका पैंदा ओजीवे सोपरा, इस इलाके के अज जी है जी अग लगी है इस जो स्कूल के जिस वक्त जो छोटे स्कूल होंगे जो 3 तो 5 साल वाले जो बच्चे जो छोटे पढ़ते हैं अजीलो उन्होंने स्कूलों के अजीलो कह सकते स्कूलों प्रीमारी जो होंगे उन्होंने ये जड़े है जी अंदर किचन के मार्शमैलो जोड़े होंगे वो बना रहे थे, तो उ बनाद्या बनाद्या जी है उन्हें अग फड़ ली, तो इस अग दे कई नुकसान भी हो गया। ये तकरीबन 5 बंदे जोड़े आ 5 बच्चे तो 3 जोड़े अडल्ट बंदे से जिन्हों जी उस उन्नाती हो गई उस उन्नाती मतलब जो जल गए इस अग दे। इस जगह के उत्ते 4 एंबूलेंस तो 2 हैलीकॉप्टर भेजे गए, तो दालमीनी तो त्रिवीलियो तो जी पुलिस वालों जी भेजी गई ताकि इसका जो बचाव हो सके बच्चों एडमिट जो हॉस्पिटल में कराया जा सके। गल करते हैं एक होर अपडेट की, इटली में बहुत लोग जोड़े आज भी इस वक्त काम के नाल जी लोगों बहुत ज़्यादा जी प्रॉब्लम आ रही है, प्रॉब्लम भी आ रही है सरकार भी जी काम सही नहीं लभ रही, तो कुल मिला के इटली का जोड़ा काम आ वो सही नहीं चल रहा हूँ जो कुछ समय तो, प्रॉब्लम जी काम की भी नहीं हैगी, प्रॉब्लम जी लोगों की मैंटैलिटी जी थोड़ी जी डिफरेंट हो रही है पहले दे नालों। लोग जोड़े है जी हूँ अपने घर तो दूर जाना नहीं चाहते है, हर कोई बंदा यही चाह रहा भी जिथे वह काम करता है जिथे वह रहा बंदा वह जो काम आर के लागे मिले उस बंद ज़्यादा जोड़ा आ ट्रांसपोर्ट जोड़ा रोज़ का जोड़ा आगे पिछे जाना ना पवे, तो इस करके जोड़े मिनिस्टर जोड़े आ इंफ्रास्ट्रक्चर के उन्होंने वालों एक दसया गया से उन्होंने वालों एक मुहिम जी चलाई गई थी भी जोड़े इस जो पब्लिक सैक्टर आ इन कुछ इंजीनियर जो कुछ जोड़े टीचर या कुछ होर इदा जिन्हें भी जोड़े वर्करस है उन्होंने जो एड भर्ती किया जाए, पर यह जो कह रहे भी साडा जिहड़ा काम है फ्लॉप रहा क्योंकि जोड़े नवे जोड़े मुंडे कुड़ियां आ वह जोड़े अपने घर तो दूर नहीं जाना चाहते क्योंकि पैसा जोड़ा आ ज़्यादा नहीं है, पैसे की मांग ज़्यादा वो कर रहे हैं, तो दूजे पास साढ़े इटली के जोड़े नवे मुंडे कुड़ियां वो इटली की इटली छड़ के होर यूरोपन जोड़िया साढ़े तो अगे कंट्रीज आ उन्होंने जा रही है, या फिर कई लोग जोड़े ऑस्ट्रेलिया अमेरिका कैनेडा होर पास जोड़े आ मूव हो रहे इटली तो जी नवी जनरेशन जी तो लोग कम नहीं करना चाहते, तो जो पहला जोड़ा जी वो है जोड़ा इकनोमिक तौर के उत्ते जोड़े रिट्रीब्यूशन जो लोगों मिले जाते हैं वो कोई ज़्यादा नहीं है।
ਅਤੇ ਇਸ ਤੋਂ ਇਲਾਵਾ ਜਿਹੜੀ ਨੌਰਥ ਜਿਹੜੇ ਇਲਾਕੇ ਇਟਲੀ ਦੇ ਆ ਇਹਨਾਂ ਵਿੱਚ ਜਿਹੜਾ ਖਰਚਾ ਜਿਹੜਾ ਜੀ ਰਹਿਣ ਦਾ ਜ਼ਿਆਦਾ ਆਉਂਦਾ ਆ ਇਟਲੀ ਤੋਂ ਇਲਾਵਾ ਬਾਕੀ ਜਿਹੜੀਆਂ ਨੌਰਥ ਜਿੰਨੇ ਵੀ ਇਟਲੀ 'ਚ ਹੈਗੀਆਂ ਸਟੇਟਸ ਲੰਬਾਰਦੀਆ ਸਟੇਟਸ ਵਿੱਚ ਸਭ ਤੋਂ ਵੱਧ ਖਰਚਾ ਆਉਂਦਾ ਅਤੇ ਜਿਹੜੀਆਂ ਸਾਊਥ ਦੀਆਂ ਸਟੇਟਸ ਨੇ ਸੈਂਟਰ ਦੀਆਂ ਸਟੇਟਸ ਆ ਇਹਨਾਂ ਵਿੱਚ ਖਰਚਾ ਜਿਹੜਾ ਲਾਈਫ ਦਾ ਨੋਰਮਲ ਜਿਹੜਾ ਲਿਵਿੰਗ ਸਟਾਈਲ ਜਿਹੜਾ ਆ ਉਹ ਘੱਟ ਆ ਖਰਚਾ ਘੱਟ ਆ ਅਤੇ 2021 ਦੇ ਵਿੱਚ ਸਭ ਤੋਂ ਜਿਹੜਾ ਮਹਿੰਗਾ ਸ਼ਹਿਰ ਜਿਹੜਾ ਜੀ ਮਿਲਾਨੋ ਮੰਨਿਆ ਗਿਆ ਇਟਲੀ ਦਾ ਇਹਦੇ ਵਿੱਚ ਹਰ ਚੀਜ਼ ਦਾ ਰੇਟ ਜਿਹੜਾ ਤੁਹਾਨੂੰ ਜ਼ਿਆਦਾ ਪੈ ਰਿਹਾ ਅਤੇ ਜਿਹੜੀ ਚੀਜ਼ ਤੁਹਾਨੂੰ ਜਿਹੜੀ ਆ ਜੀ ਨਾਪੋਲੀ ਵਿੱਚ ਮਿਲਦੀ ਹੈ ਉਹੀ ਜਿਹੜੀ ਸੇਮ ਚੀਜ਼ ਜੇਕਰ ਤੁਸੀਂ ਮਿਲਾਨ ਦੇ ਵਿੱਚ ਲੈਣੀ ਹੈ ਕੋਈ ਖਾਣ ਨੂੰ ਜਾਂ ਕੁਝ ਹੋਰ ਤਾਂ ਤੁਹਾਨੂੰ ਰੇਟ ਜਿਹੜਾ 47% ਜਿਹੜਾ ਉਹਦਾ ਜ਼ਿਆਦਾ ਲੱਗਦਾ ਆ ਸੋ ਇਸ ਕਰਕੇ ਜਿਹੜੇ ਅੱਜ ਲੋਕ ਜਿਹੜੇ ਆ ਕੰਮ ਨਹੀਂ ਕਰਨਾ ਚਾਹ ਰਹੇ ਲੋਕ ਆਪਣੇ ਘਰ ਛੱਡ ਕੇ ਦੂਰ ਨਹੀਂ ਜਾਣਾ ਚਾਹ ਰਹੇ ਕਿਉਂਕਿ ਤਨਖਾਹਾਂ ਜਿਹੜੀ ਇਟਲੀ ਵਿੱਚ ਤਨਖਾਹਾਂ ਜਿਹੜੀਆਂ ਘੱਟ ਆ ਲੋਕਾਂ ਨੂੰ ਪੜ੍ਹ ਲਿਖ ਕੇ ਜਿਹੜੇ ਆ ਖਰੇ ਕੰਮ ਜਿਹੜੇ ਨਹੀਂ ਮਿਲ ਰਹੇ ਇਸ ਤੋਂ ਬਾਅਦ ਗੱਲ ਕਰਦੇ ਹਾਂ ਜੇ ਅਗਲੀ ਅਪਡੇਟ ਦੀ ਇੱਕ ਹੋਰ ਜਿਹੜੀ ਪ੍ਰੋਬਲਮ ਇਟਲੀ ਵਿੱਚ ਬਹੁਤ ਜ਼ਿਆਦਾ ਜਿਹੜੀ ਆ ਜੀ ਹੈਗੀ ਇਨਫਰਮੇਰੀ ਦੀ ਜਿਹੜੀ ਨਰਸਾਂ ਆ ਜੀ ਨਰਸਾਂ ਨਹੀਂ ਮਿਲ ਰਹੀਆਂ ਹੋਸਪਿਟਲਸ ਦੇ ਵਿੱਚ ਅਤੇ 7000 ਇਨਫਰਮੇਰੀ ਦੀ ਜਿਹੜੀ ਲੋੜ ਆ ਇਟਲੀ ਦੇ ਵਿੱਚ ਇਸ ਵਕਤ ਇਸ ਤੋਂ ਇਲਾਵਾ ਜਿਹੜੇ ਪ੍ਰੋਂਟੋਸ ਕੋਰਸ ਉਹ ਜਿਹੜੀਆਂ ਹੁੰਦੀਆਂ ਆ ਇਹਨਾਂ ਵਿੱਚ 40% ਜਿਹੜੇ ਆ ਮੈਡੀਕਲ ਜਿਹੜੇ ਮੈਥੀ ਡਾਕਟਰ ਜਿਹੜੇ ਉਹਨਾਂ ਦੀ ਲੋੜ ਆ ਜਿਹੜੀ ਕਿ ਨਹੀਂ ਮਿਲ ਰਹੇ ਹੈਗੇ ਅਤੇ ਇਹ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਸਿਰਫ ਜਿਹੜੀ ਲਾਤਸੀਓ ਜਿਹੜੀ ਸਟੇਟ ਆ ਉਸ ਸਟੇਟ ਦੀ ਗੱਲ ਕਰ ਰਹੇ ਹਾਂ ਲਾਤਸੀਓ ਇਕੱਲੀ ਲਾਤਸੀਓ ਸਟੇਟ ਦੇ ਵਿੱਚ 7000 ਇਨਫਰਮੇਰੀ ਦੀ ਲੋੜ ਹੈ ਉਹ ਇਟਲੀ ਵਿੱਚ ਜਿਹੜੀ ਇਨਫਰਮੇਰੀ ਦੀ ਜਿਹੜੀ ਆ ਬਹੁਤ ਜ਼ਿਆਦਾ ਲੋੜ ਹੈ ਜਿਹੜੀ ਕਿ ਨਹੀਂ ਮਿਲ ਰਹੀਆਂ ਇਸ ਤੋਂ ਬਾਅਦ ਗੱਲ ਕਰਦੇ ਹਾਂ ਜੀ ਇੱਕ ਹੋਰ ਅਪਡੇਟ ਦੀ ਇੱਕ ਜਿਹੜੀ ਘਟਨਾ ਵਾਪਰੀ ਹੈ ਨਾਪੋਲੀ ਦੇ ਵਿੱਚ ਨਾਪੋਲੀ ਵਿੱਚ ਜਿਹੜੀ ਹੈ ਜੀ ਇੱਕ ਰਾਤ ਜਿਹੜੀ ਕੱਲ੍ਹ ਰਾਤ 8 ਵਜੇ ਘਟਨਾ ਹੋਈ ਹੈ ਜਿਹਦੇ ਵਿੱਚ ਦੋ ਭੈਣਾਂ ਸੀਗੀਆਂ ਇੱਕ ਦੀ ਉਮਰ 17 ਸਾਲ ਅਤੇ ਇੱਕ ਦੀ ਉਮਰ ਜਿਹੜੀ ਹੈ 23 ਸਾਲ ਦੀ ਸੀਗੀ ਅਤੇ ਇਹ ਜਿਹੜੀਆਂ ਜਾ ਰਹੀਆਂ ਸੀ ਕਿਤੇ ਅਤੇ ਜਿਸ ਵਕਤ ਜਾ ਰਹੀਆਂ ਸੀਗੀਆਂ ਉਸ ਵਕਤ ਜਿਹੜੇ ਆ ਜੀ 3 ਜਿਹੜੇ ਆ ਸਕੂਟਰ ਜਿਹੜੇ ਇਹਨਾਂ ਦੇ ਕੋਲ ਆਏ ਜਿਹਨਾਂ ਵਿੱਚ 3 ਜਿਹੜੇ ਆ ਮੁੰਡੇ ਸੀਗੇ ਸਕੂਟਰਾਂ ਦੇ ਉੱਤੇ ਅਤੇ ਉਹਨਾਂ ਮੁੰਡੇ ਆ ਜਿਹੜੇ ਚਲਾ ਰਹੇ ਸੀ ਸਕੂਟਰ ਉਹਨਾਂ ਦੇ ਜਿਹੜੇ ਪਿੱਛੇ ਜਿਹੜੀਆਂ 3 ਕੁੜੀਆਂ ਸੀਗੀਆਂ ਸਕੂਟਰਾਂ 'ਤੇ ਅਤੇ ਉਹਨਾਂ ਦੇ ਵਿੱਚੋਂ 3 ਸਕੂਟਰਸ ਦੇ ਵਿੱਚੋਂ ਜਿਹੜੇ ਆ ਜੀ ਇੱਕ ਲੜਕੀ ਦੇ ਕੋਲ ਇੱਕ ਜਿਹੜੀ ਹੈ ਬੋਤਲ ਸੀਗੀ ਬੋਤਲ ਦੇ ਵਿੱਚ ਉਹਨੂੰ ਲਿਕੁਇਡ ਇੱਕ ਜਿਹੜਾ ਪਾ ਕੇ ਰੱਖਿਆ ਹੋਇਆ ਸੀਗਾ ਅਤੇ ਜਿਸ ਵਕਤ ਉਹ ਕੁੜੀਆਂ ਦੇ ਕੋਲ ਆਈ ਆ ਅਤੇ ਉਹ ਜਿਹੜਾ ਲਿਕੁਇਡ ਸੀਗਾ ਜੀ ਉਹਨਾਂ ਨੇ ਉਹਨਾਂ ਦੇ ਉੱਤੇ ਜਿਹੜੀ ਆ ਛਿੜਕ ਦਿੱਤਾ ਅਤੇ ਜਿਸ ਵਕਤ ਉਹਨਾਂ ਦੇ ਜਿਹੜਾ ਲਿਕੁਇਡ ਜਿਹੜਾ ਉਹਨਾਂ ਉੱਤੇ ਛਿੜਕਿਆ ਉਸ ਵਕਤ ਜਿਹੜਾ ਜਿਹਨਾਂ ਦਾ ਜਿਹੜਾ ਮੂੰਹ ਜਿਹੜਾ ਸੜਨ ਲੱਗ ਗਿਆ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਉਸੇ ਵਕਤ ਪਤਾ ਲੱਗ ਗਿਆ ਵੀ ਸਾਡੇ ਉੱਤੇ ਜਿਹੜਾ ਇਹਨਾਂ ਨੇ ਏਸਿਡ ਦੇ ਨਾਲ ਜਿਹੜਾ ਹਮਲਾ ਕੀਤਾ ਏਸਿਡ ਪਾ ਦਿੱਤਾ ਸਾਡੇ ਮੂੰਹ 'ਤੇ ਅਤੇ ਜਿਹੜੇ ਉਸ ਵਕਤ ਜਿਹੜੇ ਸਕੂਟਰਾਂ ਵਾਲੇ ਸੀਗੇ ਉਹ ਫਟਾਫਟ ਆਪਣਾ ਜਿਹੜਾ ਸਕੂਟਰ ਲੈ ਕੇ ਨਿਕਲ ਗਏ ਉੱਥੋਂ ਅਤੇ ਜਦੋਂ ਉਹਨਾਂ ਨੇ ਜਿਹੜਾ ਛਿੜਕਾਵ ਕੀਤਾ ਏਸਿਡ ਦਾ ਕੁੜੀਆਂ ਉੱਤੇ ਅਤੇ ਉਹਨਾਂ ਦੇ ਜਿਹੜੇ ਕਾਫੀ ਜਿਹੜੇ ਸਰੀਰ ਦੇ ਹਿੱਸੇ ਆ ਜਿਹਨਾਂ ਦੇ ਉੱਤੇ ਏਸਿਡ ਪਿਆ ਜਿਹੜੀ 23 ਸਾਲ ਦੀ ਲੜਕੀ ਸੀਗੀ ਜੀ ਉਹਦੇ ਮੂੰਹ ਦੇ ਉੱਤੇ ਉਹਦੀ ਸੱਜੀ ਬਾਂਹ ਦੇ ਉੱਤੇ ਪਿਆ ਅਤੇ ਜਿਹੜੀ 17 ਸਾਲ ਵਾਲੀ ਸੀ ਉਹਦੇ ਨੱਕ ਦੇ ਉੱਤੇ ਅਤੇ ਜਿਹੜੀ ਸੱਜੀ ਗੱਲ ਹੁੰਦੀ ਆ ਉਹਦੇ ਉੱਤੇ ਜਿਹੜੇ ਏਸਿਡ ਪੈ ਗਿਆ ਅਤੇ ਉਸ ਤੋਂ ਬਾਅਦ ਪੁਲਿਸ ਵਿੱਚ ਰਿਪੋਰਟ ਲਿਖਾਈ ਗਈ ਹੈ ਅਤੇ ਆਪਸ ਦੇ ਵਿੱਚ ਕੋਈ ਲੜਾਈ ਝਗੜੀ ਕੁੜੀਆਂ ਦੀ ਹੋਈ ਆ ਜਿਹਦੇ ਕਰਕੇ ਇਹਨਾਂ ਨੇ ਜਿਹੜਾ ਇਹ ਕੰਮ ਕੀਤਾ ਇਸ ਤੋਂ ਬਾਅਦ ਗੱਲ ਕਰਦੇ ਹਾਂ ਜੀ ਇੱਕ ਹੋਰ ਅਪਡੇਟ ਦੀ ਅੱਜ ਜਿਹੜੇ ਪੋਸਟ ਆਫਿਸ ਆ ਇਟਲੀ ਦੇ ਜਿਹੜੇ ਆ ਉਹਨਾਂ ਦੀ ਜਿਹੜੀ ਸਰਵਿਸ ਜਿਹੜੀ ਆ ਉਹ ਬਲੌਕ ਹੋ ਗਈ ਆ ਇਟਾਲੀਅਨ ਜਿਹੜੇ ਪੋਸਟ ਆਫਿਸ ਆ ਉਹਨਾਂ ਦੇ ਜਿੰਨੇ ਵੀ ਜਿਹੜੇ ਆਫਿਸ ਆ ਉਹਨਾਂ ਦੀ ਜਿਹੜੀ ਸਰਵਿਸ ਆ ਉਹ ਜਿਹੜੀ ਆ ਬਲੌਕ ਚੱਲ ਰਹੀ ਅੱਜ ਅਤੇ ਇਸ ਨੂੰ ਦੇਖਦੇ ਹੋਏ ਜਿਹੜੇ ਆ ਜੀ ਲੋਕ ਇਹੀ ਸੋਚ ਰਹੇ ਆ ਵੀ ਜਿਹੜਾ ਅਟੈਕ ਜਿਹੜਾ ਇਟਲੀ ਵਿੱਚ ਜਿਹੜਾ ਆ ਕਿਲਨੈਟ ਜਿਹੜੀ ਆ ਰਸ਼ੀਆ ਦੀ ਜਿਹੜੀ ਆ ਹੈਕਰ ਦੀ ਜਿਹੜੀ ਕੰਪਨੀ ਕਹਿ ਸਕਦੇ ਆਪਾਂ ਜਾਂ ਜੋ ਵੀ ਆ ਉਹਨਾਂ ਨੇ ਇਟਲੀ ਉੱਤੇ ਜਿਹੜਾ ਹਮਲਾ ਕਰ ਦਿੱਤਾ ਅੱਜ ਜਿਹਦੇ ਕਰਕੇ ਇਟਲੀ ਦੇ ਜਿਹੜੇ ਪੋਸਟ ਆਫਿਸ ਆ ਉਹਨਾਂ ਦੀ ਸਰਵਿਸ ਜਿਹੜੀ ਆ ਬਲੌਕ ਹੋ ਗਈ ਆ ਪਰ ਜਿਹੜੇ ਪੋਸਟ ਆਫਿਸ ਆ ਉਹ ਕਹਿ ਰਹੇ ਆ ਵੀ ਸਾਡੀ ਇਹ ਜਿਹੜੀ ਕੋਈ ਹਮਲਾ ਨਹੀਂ ਹੋਇਆ ਸਾਡੀ ਸਿਸਟਮ ਵਿੱਚ ਇੱਕ ਪ੍ਰੋਬਲਮ ਆਈ ਆ ਅੱਜ ਸਵੇਰੇ 7 ਵਜੇ ਤੋਂ ਬਾਅਦ ਜਿੰਨੇ ਵੀ ਨੌਰਥ ਤੋਂ ਲੈ ਕੇ ਸਾਊਥ ਇਟਲੀ ਦੇ ਜਿੰਨੇ ਵੀ ਜਿਹੜੇ ਪੋਸਟ ਆਫਿਸ ਜਿਹੜੇ ਆ ਲੋਕ ਟਵੀਟ ਕਰ ਰਹੇ ਆ ਵੀ ਇਹਨੂੰ ਜਿਹੜੀ ਸਰਵਿਸ ਜਿਹੜੀ ਨਹੀਂ ਚੱਲ ਰਹੀ ਹੈਗੀ ਅਤੇ ਅੱਜ ਜਿਹੜਾ ਹੈਸ਼ਟੈਗ ਹੈਕਰ ਜਿਹੜਾ ਜੀ ਟੋਪਿਕ ਜਿਹੜਾ ਟ੍ਰੈਂਡ ਕਰ ਰਿਹਾ ਇਟਲੀ ਦੇ ਵਿੱਚ ਟਵਿੱਟਰ 'ਤੇ ਪਰ ਜਿਹੜੇ ਪੋਸਟੇ ਵਾਲੇ ਇਸ ਗੱਲ ਨੂੰ ਮੰਨ ਨਹੀਂ ਰਹੇ ਉਹ ਕਹਿ ਰਹੇ ਵੀ ਸਾਡੀ ਜਿਹੜੀ ਇੱਕ ਨੋਰਮਲ ਪ੍ਰੋਬਲਮ ਹੈ ਅਟੈਕ ਨਹੀਂ ਹੋਇਆ ਹੈਗਾ ਅਤੇ ਅਸੀਂ ਇਸ ਪ੍ਰੋਬਲਮ ਜਿਹੜੀ ਜਲਦੀ ਜਿਹੜੀ ਠੀਕ ਕਰ ਲਵਾਂਗੇ ਇਸ ਤੋਂ ਬਾਅਦ ਜੀ ਇੱਕ ਰੈਂਸੀ ਜਿਹੜੇ ਆ ਮਤਿਓ ਰੈਂਸੀ ਉਹਨਾਂ ਦੇ ਇੱਕ ਬਿਆਨ ਆਇਆ ਉਹ ਕਹਿ ਰਹੇ ਵੀ ਅਸੀਂ ਕਦੋਂ ਅਸੀਂ ਜਿਹੜੀਆਂ ਵੋਟਾਂ ਕਰਾਉਣੀਆਂ ਇਟਲੀ ਵਿੱਚ ਜਿਹੜੀ ਰੈਫਰੈਂਡਮ ਜਿਹੜੀ ਹੈ ਕਦੋਂ ਅਸੀਂ ਕਰਾਏ ਇਟਲੀ ਵਿੱਚ ਵੀ ਜਿਸ ਵਕਤ ਅਸੀਂ ਇਸ ਰੈਫਰੈਂਡਮ ਦੇ ਨਾਲ ਜਿਹੜਾ ਲੇਜੇ ਬਣਿਆ ਹੋਇਆ ਰੈਜੀ ਤੋਂ ਚੇਤਾ ਦਿਨਾਂਸ ਆ ਇਹਨੂੰ ਖਤਮ ਕੀਤਾ ਜਾਵੇ ਕਿਉਂਕਿ ਉਹ ਇਸ ਦੇ ਕਾਫੀ ਖਿਲਾਫ ਆ ਉਹ ਕਹਿ ਰਹੇ ਰੈਜੀ ਤੋਂ ਚੇਤਾ ਦਿਨਾਂਸ ਜਿਹੜਾ ਆ ਇਹਨੂੰ ਖਤਮ ਕਰਨਾ ਚਾਹੀਦਾ ਸਾਨੂੰ ਇਟਲੀ ਵਿੱਚ ਨਹੀਂ ਰੱਖਣਾ ਚਾਹੀਦਾ ਇਹ ਜਿਹੜੀ ਚੀਜ਼ ਆ ਉਹ ਕਹਿ ਰਹੇ ਆ ਵੀ ਜਿਹੜੇ ਗਰੀਬ ਬੰਦੇ ਆ ਜਾਂ ਜਿਹਨਾਂ ਨੂੰ ਲੋੜ ਹੈ ਉਹਨਾਂ ਨੂੰ ਕੰਮ ਦਿੱਤਾ ਜਾਵੇ ਨਾ ਕਿ ਇੱਦਾਂ ਪੈਸੇ ਦਿੱਤੇ ਜਾਣ ਸੋਚ ਉਹ ਚਾਹੁੰਦੇ ਆ ਵੀ ਰਾਈ ਤੋਂ ਜਿਹੜਾ ਦਿਨਾਂਸ ਆ ਜਿਹੜਾ ਆ ਜੀ ਇਹ ਜਿਹੜੇ ਆ ਇਸ ਨੂੰ ਖਤਮ ਕੀਤਾ ਜਾਵੇ ਅਤੇ 15 ਜੂਨ ਤੋਂ ਜਿਹੜੇ ਉਹਨਾਂ ਨੇ ਜਿਹੜੇ ਆ ਸਾਈਨ ਜਿਹੜੇ ਆ ਫਿਰਮੇ ਜਿਹੜੇ ਆ ਇਕੱਠੇ ਕਰਨੇ ਜਿਹੜੇ ਆ ਸਟਾਰਟ ਕਰ ਦਿੱਤੇ ਕਰਨੇ ਆ ਤਾਂ ਕਿ ਇਸ ਨੂੰ ਜਿਹੜਾ ਆ ਅੱਗੇ ਪੇਸ਼ ਕੀਤਾ ਜਾਵੇ ਅਤੇ ਇਸ ਨੂੰ ਖਤਮ ਕੀਤਾ ਜਾਵੇ ਸੋ ਬਾਕੀ ਵੀਰੋ ਇਹ ਹੈਗੀਆਂ ਆਪਣੀ ਅੱਜ ਦੀਆਂ ਕੁਝ ਨਵੀਆਂ ਅਪਡੇਟ ਮਿਲਦੀਆਂ ਕੱਲ੍ਹ ਦੀਆਂ ਅਪਡੇਟ ਦੇ ਨਾਲ ਆਪਣੇ ਪ੍ਰਵਾਹ ਰੱਖਿਆ ਰੱਖੋ ਤਤਲੀ ਸਭ ਦਾ ਧੰਨਵਾਦ ਜੀ ਵੀਡੀਓ ਦੇਖਣ ਦੇ ਵਾਸਤੇ।